ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬ੍ਰਦਰ, ਹੁਣ ਤੁਸੀਂ ਆਪਣਾ ਕੀ ਦਿੱਕਤ ਹੈ? ਤੁਹਾਡੀ ਬੀਪੀ ਦੀ ਦਿੱਕਤ ਸੀ? ਹਾਂਜੀ, ਮੈਨੂੰ ਰੇਸ਼ਾ ਦੀ ਬਹੁਤ ਸੀਗੀ, ਜਿੱਦਾਂ ਬੀਪੀ ਹੋ ਗਿਆ, ਰੇਸ਼ਾ ਹੋ ਗਿਆ, ਰੇਸ਼ਾ ਬਹੁਤ ਸਿਰ ਵਿੱਚ, ਜਿੱਦਾਂ ਸਿਰ ਦੇ ਵਿੱਚ ਹੁੰਦੀ ਸੀ ਨਾ। ਤੇ ਰਾਤੀ ਸੌਂਦੇ ਸੀ ਤੇ ਸੋ ਨਹੀਂ ਪਾਉਂਦੇ ਸੀ? ਰਾਤ ਨੂੰ ਸੌਣਾ ਬਹੁਤ ਔਖਾ ਹੁੰਦਾ ਸੀ, ਖੰਘ ਬਹੁਤ ਆਉਂਦੀ ਸੀ ਜਿੱਦਾਂ, ਹਨਾ। ਤੇ ਰਾਤੀ ਸੁੱਤੇ ਉੱਠ ਜਾਂਦੇ ਸੀ? ਉੱਠ ਜਾਂਦੇ ਸੀ। ਤੇ ਹੁਣ ਤੁਸੀਂ 4 ਦਿਨ ਤੋਂ ਡਾਈਟ ਚਾਲੂ ਕੀਤੀ ਹੈ। ਸਵੇਰੇ ਕੀ ਖਾਂਦੇ ਆ? ਉਹ ਜਿੱਦਾਂ ਫਰੂਟ? ਹਲਕਾ ਹਲਕਾ ਫੀਲ ਕਰਦੇ, ਜਿੱਦਾਂ ਹੁਣ ਕਰਤਾ ਵੀ, ਜਿੱਦਾਂ ਜਿੱਦਾਂ ਖਾਣੀ ਚੰਗੀ ਲੱਗਦੀ ਹੈ, ਹਨਾ। ਅੱਛਾ, ਹੁਣ ਤੁਸੀਂ ਸਵੇਰੇ ਫਰੂਟ ਖਾਂਦੇ ਆ 12 ਵਜੇ ਤੱਕ, ਹਾਂਜੀ ਤੇ ਰਾਤੀ ਸਲਾਦ ਖਾਂਦੇ, ਸ਼ਿਮਲਾ ਮਿਰਚ ਤੇ ਪਾਲਕ, ਹਾਂਜੀ। ਤੇ ਸਵੇਰੇ ਪਹਿਲਾਂ 12 ਵਜੇ ਤੱਕ ਫਰੂਟ ਫਰਾਟ ਹੀ ਖਾਣਾ, ਜਿੱਦਾਂ ਅੱਛਾ ਜੀ, ਆਲੂ ਬੁਖਾਰਾ। ਸਵੇਰੇ ਪਹਿਲੀ ਚੀਜ਼ ਤਾਂ ਆਲੂ ਬੁਖਾਰਾ ਖਾਣਾ, ਅੱਛਾ ਜੀ। 2 ਉਹ ਖਾ ਲੈਣੇ, ਫਿਰ ਮਗਰੋਂ ਫਿਰ ਬਾਅਦ ਦੇ ਵਿੱਚ ਫਿਰ ਹੋਰ ਕੋਈ ਫਰੂਟ ਜਿਹਾ ਖਾ ਲਿਆ, ਬਸ। ਫਿਰ ਜਿੱਦਾਂ 12 ਤੋਂ ਬਾਅਦ ਫਿਰ ਖਾਣਾ। ਤੇ ਰਾਤੀ ਫਿਰ ਸ਼ਿਮਲਾ ਮਿਰਚਾਂ ਤੇ ਪਾਲਕ? ਹਾਂਜੀ, ਕਾਲਾਂ ਨੂੰ ਫਿਰ ਸ਼ਿਮਲਾ ਮਿਰਚ ਤੇ ਪਾਲਕ ਪਾ ਕੇ ਜੂਸ ਸਮੂਦੀ ਬਣਾ ਕੇ ਫਿਰ ਉਹ ਪੀ ਲੈਣਾ, ਹਨਾ। ਤੇ ਹੁਣ ਰਾਤੀ ਤੁਸੀਂ ਸੋ ਜਾਂਦੇ ਆ ਰਾਤੀ ਆਰਾਮ ਨਾਲ? ਰਾਤੀ ਫਿਰ ਬਹੁਤ ਸਹੀ ਰਿਹਾ? ਨੀਂਦ ਬਹੁਤ ਸੋਹਣੀ ਆਈ। ਇਹ ਹੁਣ ਲਗਭਗ 2 ਸਾਲ ਬਾਅਦ ਦਿੱਕਤ ਦੂਰ ਹੋਈ ਆ? ਸਾਲ 1.5 ਸਾਲ ਹੋ ਗਿਆ। ਅੱਛਾ, ਹੁਣ ਤੁਸੀਂ ਉਹ ਆਪਣਾ ਮਲੱਠੀ ਔਰ ਸ਼ਹਿਦ ਉਹ ਖਾ ਰਹੇ ਹੋ, ਉਹਨਾਂ ਖਾਂਸੀ ਉਹ ਨੂੰ ਮੈਂ ਫਰਕ ਆ? ਕੋਈ ਰੇਸ਼ਾ ਥੋੜੀ ਹੁਣ ਸੋਨਾ ਸਾਫ਼ ਹੋਣ ਲੱਗੀ ਹੈ, ਪਹਿਲੇ ਨਾਲ ਸਾਫ਼ ਹੋ ਰਹੀ, ਜਿਹੜਾ ਹੁਣ ਤਾਂ ਨੀਂਦ ਸਹੀ ਆ ਜਾਂਦੀ ਹੈ ਹਾਂ, ਨੀਂਦ ਬਹੁਤ ਸੋਹਣੀ। ਆ 2 ਦਿਨਾਂ ਚ ਨਾ? ਇਹ 4-5 ਦਿਨ ਤੋਂ ਤੁਸੀਂ ਕਰ ਰਹੇ ਹੋ? ਹਾਂਜੀ ਹਾਂਜੀ। ਚਲੋ, ਬਹੁਤ ਬਹੁਤ ਥੈਂਕ ਯੂ।